never slow up, no I don't take shit. I got no love for the fakeness. If you wanna play tough and wanna hate this, I'll always show up. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up. अस्सलाम वालेकुम नाज़रीन, आप देख रहे हैं न्यूज़ टाइम 24 और मैं हूं आपका होस्ट चौधरी वसीम मशाल। नाज़रीन, अक्सर हमने सुना है कि है जज्बा जुनून तो हिम्मत ना हार। अगर आपके अंदर जज्बा है, जुनून है, तो कोई भी चीज आपके रास्ते में रुकावट नहीं बन सकती। जी हां नाज़रीन, इसी सिलसिले में आज हम मौजूद हैं साहिवाल की तहसील चीचा वतनी के एक नवाही गाँव 4412 एल में, जहाँ हम आपकी मुलाकात करवा रहे हैं सिर्फ एक 3 फुट के नौजवान से। जी हाँ, सिर्फ 3 फुट का नौजवान जो अपने अंदर, कद तो उसका सिर्फ 3 फुट है लेकिन उसका जज्बा हिमालया के पहाड़ों से भी बुलंद है। जी हाँ नाज़रीन, यही 3 फुट का नौजवान एक टांग पर, सिर्फ एक टांग पर 100 बैठक्स निकाल लेता है। वैसे तो शौक था इसका पहलवान बनने का, पहलवान तो नहीं बन सका, लेकिन स्पेशल कैटेगरी में नाज़रीन ये बच्चा एक टांग पर 100 बैठक्स निकालता है जबकि दोनों टांगों पर 3000 बैठक्स निकाल लेता है। और इन जैसे बच्चे बहुत कुछ करने का इरादा रखते हैं और ये बच्चा स्पेशल ओलंपिक्स में भी पाकिस्तान की नुमाइंदगी करना चाहता है लेकिन हुकूमती अदम तवज्जा की वजह से शायद ये कुछ कर नहीं पा रहा। मजीद हम उनसे बात करते हैं, आपकी मुलाकात करवाते हैं कि उनका क्या इरादा है। हमारे साथ रहिएगा जी। इस वक्त हमारे साथ मौजूद है रिजवान उर्फ पीटी, जो सिर्फ 3 फुट कद के हैं। हम उनके साथ मौजूद है, उनसे बात करते हैं, उनसे पूछते हैं कि ये कब से ये वर्जिश कर रहे हैं और इनके क्या इरादे हैं। रिजवान पीटी साहब, दसो कितना अरसा हो गया तुहानू गेम कर दे नू, आप मुशक्कत कर दे नू? मैंने ये हो गया 8 साल हो गए कर दे। 8 साल हो गए तुहानू? हां जी, 8 सालों तो करन दे आ जी। मैं कद कितना तोड़ा? मेरा कद जी 3 फुट। उम्र कितनी है? उम्र मेरी 22 साल। 8 साल तो गेम कर रहे हो, की कर दे हो मुशक्कत दे विच, किस तरह वर्जिश कर दे हो? ए जी मैं 3 टाइम करदा वर्जिश, घंटा घंटा मेरे हुंदा वर्जिश। जी वर्जिश विच की कर दे हो? वर्जा दे जी मैं तैयारी करदा वा बैठकां दी ते उठक बैठक जी, ए जी मैं तैयारी करना जी। अच्छा, तो तुसी खांदे की हो सुबह सुबह नाश्ते दे विच? पहलवान तां खांदे बहुत है, तुसी की खांदे हो? असी जी आधा किलो मेरा दुध हुंदा वा ते दही हुंदा आधा किलो ते 2 परौठे आ घी मक्खन एदे नाल जी मेरा सुबह नाश्ता। पीटी साहब आधा किलो दूध, घी, मक्खन और पराठे भी खाते हैं जी सुबह सुबह, माशाल्लाह जी। अच्छा पीटी साहब, तुसी ये दसो ये सारा कुछ तुसी कर दे कितों हो, तुसी कर दे की हो वैसे? मैं जी अरबी दा बच्चा नु पढ़ाउना वा ते ओना जो गुजार मुजारा कर दा जी, कुरान पाक पढ़ाउना बच्चा नु जी। अच्छा तुसी बच्चा नु पढ़ांदे हो ते एदे विच तुसी गुजारा कर लैंदे हो, आधा किलो दुध भी पींदे हो, पराठे भी 3 दिन खांदे हो, किवें गुजारा करदे हो? बड़ा औखा जी, तो गुजारा करदे हो जी, बच्चा नु पढ़ाउना बड़ा औखा गुजारा हुंदा जी, मेरी खुराक भी नहीं इन्नी पूरी हुंदी जी बच्चा इहदे खर्चे दे विचों। अच्छा तुसी कदी कोई मुकाबले च हिस्सा लिया वा? इत्थे मुकाबलां दे च हिस्सा लिया जी। आ कप कुप तो तुसी बड़े जिते सगे, डडे वड्डे कप कित्थों जिते होने कप? ए मुकाबले सगे जी, मैं अपने उस्ताद दे नाल जांदा सगा, उत्थे मुकाबले जेड़े हुंदे उहनां चों जिते जी। उस्ताद कौन है तुहाडा? मेरा उस्ताद जी फैसल जट जी। अच्छा जी, फैसल जट साहब आ तुहाडे उस्ताद? हां जी। अच्छा तुसी की करना चाहुंदे हो, तुसी जरा ए दसो साडे इस प्रोग्राम दे, जेहड़ा पूरी दुनिया तुहानू इस टाइम देख रही आ, ਤੁਸੀਂ ਕੀ ਇਰਾਦਾ ਰੱਖਦੇ ਹੋ, ਕੀ ਕਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ? ਮੈਂ ਜੀ ਹਕੂਮਤ ਨੂੰ ਚਾਹੀਦਾ ਕਿ ਮੇਰੀ ਸਪੋਰਟ ਕਰੇ, ਮੇਰੀ ਮਦਦ ਕਰੇ ਤੇ ਮੈਂ ਪਾਕਿਸਤਾਨ ਦਾ ਨਾ ਪੂਰੀ ਦੁਨੀਆ ਤੇ ਨਾਮ ਰੋਸ਼ਨ ਕਰਨਾ ਚਾਹੁੰਦਾ ਜੀ। ਅੱਛਾ ਜੀ, ਤੁਸੀਂ ਨਾਮ ਰੋਸ਼ਨ ਕਰਨਾ ਚਾਹੁੰਦੇ ਹੋ, ਤੁਸੀਂ ਜਿਹੜੇ ਇੱਥੇ ਕੱਪ ਸ਼ਪ ਜਿੱਤੇ ਆ ਪਾਕਿਸਤਾਨ ਦੇ ਵਿੱਚ, ਸੁਣਿਆ ਤੁਹਾਨੂੰ ਇੱਕ ਗਾਂ ਵੀ ਲੱਭੀ ਹੈ ਤੋਹਫੇ ਦੇ ਵਿੱਚ, ਉਹ ਕਿਹਨੇ ਦਿੱਤੀ ਸੀ? ਉਹ ਜੀ ਇੱਕ ਉਹ ਨਹੀਂ ਇੱਧਰ ਰਾਵੀ ਵੱਲੋਂ ਜਿੱਤੀ ਸੀ ਜੀ। ਅੱਛਾ ਉੱਥੇ ਕਾਹਦਾ ਮੁਕਾਬਲਾ ਸੀਗਾ? ਉੱਥੇ ਜੀ ਬੈਠਕਾਂ ਦਾ ਜੀ, ਬੈਠਕਾਂ ਮਾਰਦੇ ਸੀ। ਅੱਛਾ ਤੁਸੀਂ ਕਿੰਨੀਆਂ ਬੈਠਕਾਂ ਕੱਢ ਲੈਂਦੇ ਹੋ ਇੱਕ ਟਾਈਮ ਦੇ ਵਿੱਚ? ਇੱਕ ਲੱਤ ਤੇ ਕਿੰਨੀਆਂ ਕੱਢਦੇ ਹੋ ਤੇ ਦੋਨਾਂ ਲੱਤਾਂ ਤੇ ਕਿੰਨੀਆਂ ਬੈਠਕਾਂ ਇੱਕ ਸਾਹ ਚ ਕੱਢ ਲੈਂਦੇ ਹੋ? ਇੱਕ ਲੱਤ ਦੇ ਉੱਤੇ ਕੱਢਦਾ ਜੀ ਮੈਂ 100 ਬੈਠਕ ਇੱਕ ਸਾਹ ਦੇ ਵਿੱਚ ਤੇ ਦੂਸਰੀ ਦੇ ਉੱਤੇ 50 ਕੱਢਦਾ ਜੀ ਤੇ ਦੋਵਾਂ ਲੱਤਾਂ ਦੇ ਉੱਤੇ 3000 ਬੈਠਕ ਕੱਢਦਾ ਜੀ। ਨਾਜ਼ਰੀਨ ਪੀਟੀ ਸਾਹਿਬ ਕੇ ਕੱਦ ਪੇ ਮਤ ਜਾਈਏਗਾ, ਏਕ ਟਾਂਗ ਪਰ 100 ਬੈਠਕ ਔਰ ਦੋਨੋਂ ਟਾਂਗੋਂ ਪੇ 3000 ਬੈਠਕ ਸੀ ਇਹ ਨਿਕਾਲਤੇ ਹੈ। ਪੀਟੀ ਸਾਹਿਬ ਇਹ ਇੰਨੇ ਜੇ ਕੱਦ ਨਾ ਕੱਢ ਲੈਂਦੇ ਹੋ? ਹਾਂਜੀ ਜੀ, ਕੱਢ ਲਈ ਦੀ ਆ ਤਿਆਰੀ ਆਪਣੀ, ਮਾਸ਼ਾਅੱਲਾ ਜੀ ਬਹੁਤ ਆ ਜੀ। ਆ ਜਿਹੜੇ ਏਡੇ ਏਡੇ ਵੱਡੇ ਭਲਵਾਨ ਆ ਉਹ ਨਹੀਂ ਕੱਢਦੇ, ਕਦੀ ਕਿਸੇ ਭਲਵਾਨਾਂ ਨਾਲ ਵਾਹ ਪਿਆ ਤੁਹਾਡਾ?
ਹਾਂ ਜੀ ਅਖਤਰ ਪਠਾਨ ਹੋਇਆ ਮਿਰਜ਼ਾ ਜੱਟ ਹੋਇਆ ਰਾਣਾ ਅਲੀ ਸ਼ਾਨ ਮਲਕ ਬਿਨਿਆਮੀਨ ਅਰਫਾਨ ਮਾਨਾ ਇਹਨਾਂ ਸਾਰਿਆਂ ਨਾਲ ਹੋਇਆ ਜੀ ਚਿਸ਼ਤੀ ਹੋਇਆ ਇਹਨਾਂ ਸਾਰਿਆਂ ਨੂੰ ਮੈਂ ਇਹਨਾਂ ਨੂੰ ਮੈਂ ਚੈਲੰਜ ਕੀਤਾ ਜੀ ਇਹਨਾਂ ਨੇ ਨਾ ਮੇਰਾ ਚੈਲੰਜ ਕਬੂਲ ਨਹੀਂ ਕੀਤਾ ਇਹਨਾਂ ਸਾਰਿਆਂ ਨੂੰ ਪੀਟੀ ਸਾਹਿਬ ਜਨਾਬ ਚੈਲੰਜ ਦੇ ਰਹੇ ਹੈ ਜੀ ਪਾਕਿਸਤਾਨ ਕੇ ਨੈਸ਼ਨਲ ਪਲੇਅਰਸ ਕੋ ਔਰ ਜੋ ਯਹਾਂ ਕੇ ਲੋਕਲ ਪਲੇਅਰਸ ਹੈ ਉਨਕੋ ਵੀ ਕਿ ਮੇਰੇ ਸਾਥ ਆ ਕੇ ਮੁਕਾਬਲਾ ਕਰੇ ਮੁਝਸੇ ਜ਼ਿਆਦਾ ਕੋਈ ਬੈਠਕ ਨਿਕਾਲ ਕੇ ਦਿਖਾਏ ਪੀਟ ਸਾਹਿਬ ਕਿੰਨੀਆਂ ਬੈਠਕਾਂ ਕੱਢੋਗੇ ਉਹਨਾਂ ਦੇ ਨਾਲ ਉਹਨਾਂ ਨਾਲ ਜੀ ਉਹ ਜਿੰਨੀਆਂ ਕੱਢੂਗੇ ਉਹਨਾਂ ਤੋਂ ਵੱਧ ਹੀ ਕੱਢਾਂਗੇ ਅਵਲ ਤਾਂ ਮੇਰੇ ਨਾਲ ਕੱਢ ਹੀ ਨਹੀਂ ਸਕਦੇ ਮੇਰੀ ਤਿਆਰੀ ਇੰਨੀ ਆ ਤੇ ਮੇਰੀ ਬੈਠਕ ਵੀ ਬਹੁਤ ਜ਼ਿਆਦਾ ਬਿਨਿਆਮੀਨ ਸਾਹਿਬ ਆਪਕੇ ਲਈ ਚੈਲੰਜ ਹੈ ਰਿਜ਼ਵਾਨ ਉਫ ਪੀਟੀ ਆਪਕੋ ਚੈਲੰਜ ਦੇ ਰਹਾ ਹੈ ਕਿ ਆਪ ਉਨਕੇ ਮੁਕਾਬਲੇ ਮੇ ਆ ਕੇ 3000 ਬੈਠਕ ਨਿਕਾਲ ਕੇ ਦਿਖਾਏ ਲੋ ਜੀ ਪੀਟੀ ਸਾਹਿਬ ਆਪਕਾ ਚੈਲੰਜ ਹਮਨੇ ਬਿਨਿਆਮੀਨ ਸਾਹਿਬ ਕੋ ਦੇ ਦਿਆ ਹੈ ਅਗਰ ਆਪ ਵੀ ਚੈਲੰਜ ਦੇਣਾ ਚਾਹਤੇ ਹੈ ਤੋ ਆਪਣੇ ਮੂੰਹ ਸੇ ਉਨਕੋ ਚੈਲੰਜ ਦੇ ਸਕਦੇ ਜਿਸ ਕੋ ਆਪ ਚੈਲੰਜ ਦੇਣਾ ਚਾਹਤੇ ਹੈ ਉਹ ਜੀ ਮੈਨਾਂ ਜੇ 2500 ਮਾਰੇ ਮੈਂ 3000 ਮਾਰੂੰਗਾ ਜੇ 3000 ਮਾਰੇ ਤੇ ਮੈਂ 3000 ਤੋਂ ਵੀ ਜ਼ਿਆਦਾ ਮਾਰੂੰਗਾ ਜੀ ਮੈਂ ਉਹ ਤੋਂ ਵੱਧ ਹੀ ਮਾਰਾਂਗਾ ਅੱਛਾ ਜੀ ਆ ਤੁਸੀਂ ਕਹਿ ਰਹੇ ਹੋ ਜੀ ਕਿ ਮੈਂ ਵੱਡੇ ਵੱਡਿਆਂ ਨੂੰ ਚੈਲੰਜ ਦਿੱਤਾ ਉਹ ਕਦੀ ਅਖਤਰ ਪਠਾਨ ਜਿਹੜਾ ਇੱਕ ਆਪਣੇ ਬੜਾ ਮਸ਼ਹੂਰ ਆ ਜਾਂ ਚਿਸ਼ਤੀ ਤਾਂ ਇੰਡੀਆ ਚ ਵੀ ਬੰਦਿਆਂ ਨੂੰ ਹਰਾ ਕੇ ਆਇਆ ਉਹ ਕਹਿੰਦਾ ਮੈਨੂੰ ਕੋਈ ਨੱਪ ਨਹੀਂ ਸਕਦਾ ਮੇਰੇ ਨਾਲ ਕੋਈ ਜੋੜ ਨਹੀਂ ਪਾ ਸਕਦਾ ਮੇਰੇ ਨਾਲ ਕੋਈ ਭਲਵਾਨੀ ਨਹੀਂ ਕਰ ਸਕਦਾ ਮੇਰੇ ਨਾਲ ਕੋਈ ਬੈਠਕਾ ਨਹੀਂ ਕੱਢ ਸਕਦਾ ਚਿਸ਼ਤੀ ਸਾਹਿਬ ਨੂੰ ਚੈਲੰਜ ਦਿੱਤਾ ਤੁਸੀਂ ਹਾਂਜੀ ਜੀ ਮੈਂ ਚਿਸ਼ਤੀ ਨੂੰ ਵੀ ਦਿੱਤਾ ਅਖਤਰ ਪਠਾਨ ਨੂੰ ਇਹਨਾਂ ਸਾਰਿਆਂ ਪਲੇਅਰਾਂ ਨੂੰ ਮੈਂ ਚੈਲੰਜ ਦਿੱਤਾ ਜੀ ਤੇ ਇਹਨਾਂ ਨੇ ਮੇਰਾ ਚੈਲੰਜ ਨਹੀਂ ਕਬੂਲ ਕੀਤਾ ਚਿਸ਼ਤੀ ਸਾਹਿਬ ਆਪਕੇ ਲਈ ਪੀਟੀ ਸਾਹਿਬ ਕਾ ਚੈਲੰਜ ਹੈ ਜੀ ਕਿ ਆਏ ਇਨਕੇ ਸਾਥ ਮੁਕਾਬਲਾ ਕਰੇ ਵੋ ਕਹਤੇ ਹੈ ਜੀ ਆਪ ਬੜਾ ਦੁਨੀਆ ਮੇਂ ਨਾਮ ਕਮਾ ਕੇ ਆਏ ਹੈਂ ਯੇ 3 ਫੁੱਟ ਕਾ ਜਵਾਨ ਆਪਕੋ ਖੁੱਲਮ ਖੁੱਲਾ ਚੈਲੰਜ ਕਰ ਰਹਾ ਹੈ ਆਏ ਔਰ ਇਨਸੇ ਮੁਕਾਬਲਾ ਕਰੇ ਪੀਟੀ ਸਾਹਿਬ ਜੇ ਸੱਚੀ ਮੁੱਚੀ ਚਿਸ਼ਤੀ ਸਾਹਿਬ ਆ ਗਏ ਤੇ ਕਿੰਨੀਆਂ ਬੈਠਕਾਂ ਕੱਢੋਗੇ ਮੈਂ ਜੀ ਬਹੁਤ ਬੈਠਕ ਕੱਢੂੰਗਾ ਤੇ ਉਹ ਆ ਕੇ ਮੇਰੇ ਨਾਲ ਕਰੇ ਜੀ ਮੁਕਾਬਲਾ ਕਰੇ ਮੈਂ ਤਾਂ ਕਹਿੰਦਾ ਕੋਈ ਮੇਰੇ ਨਾਲ ਮੁਕਾਬਲਾ ਕਰੇ ਉਹ ਮੇਰੇ ਨਾਲ 2500 ਕੱਢੇ ਤੇ ਮੈਂ 3000 ਕੱਢੂੰਗਾ ਜਿੰਨੀਆਂ ਮੇਰੇ ਨਾਲ ਕੱਢੇ ਮੈਂ ਉਸ ਤੋਂ ਵੱਧ ਕੱਢੂੰਗਾ ਜੀ ਕਿਆ ਬਾਤ ਹੈ ਜੀ ਚਿਸ਼ਤੀ ਸਾਹਿਬ ਅਬ ਤੋ ਆਪਕੋ ਆਉਣਾ ਚਾਹੀਏ ਆਪਣੇ ਸਾਹਿਵਾਲ ਦੇ ਡੀਸੀ ਸਾਹਿਬ ਜਾਂ ਕਿਸੇ ਬੰਦੇ ਨੇ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ ਕਿਸੇ ਨੇ ਆ ਕੇ ਤੁਹਾਨੂੰ ਕੁਛ ਨਹੀਂ ਪੁੱਛਿਆ ਨਹੀਂ ਮੈਨੂੰ ਕਿਸੇ ਨੇ ਪੁੱਛਿਆ ਜੀ ਅੱਛਾ ਤੁਸੀਂ ਗੌਰਮੈਂਟ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਇਸ ਪਲੇਟਫਾਰਮ ਤੋਂ ਸਾਡੇ ਇਸ ਚੈਨਲ ਤੋਂ ਕਿ ਗੌਰਮੈਂਟ ਤੁਹਾਡੀ ਕੋਈ ਸਪੋਰਟ ਕਰੇ ਤੁਸੀਂ ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਹਾਂਜੀ ਜੀ ਗੌਰਮੈਂਟ ਨੂੰ ਚਾਹੀਦਾ ਸਾਡੀ ਸਪੋਰਟ ਕਰੇ ਪੂਰੀ ਤੇ ਮੈਂ ਪੂਰੇ ਪਾਕਿਸਤਾਨ ਦਾ ਪੂਰੀ ਦੁਨੀਆ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹਾਂ ਡੀਸੀ ਸਾਹਿਬ ਹਮ ਆਪਸੇ ਯੇ ਰਿਕੁਐਸਟ ਕਰਤੇ ਹੈ ਆਪਣੇ ਪਲੇਟਫਾਰਮ ਸੇ ਕਿ ਰਿਜ਼ਵਾਨ ਪੀਟੀ ਜੈਸੇ ਬੱਚੇ ਹਮਾਰੇ ਮੁਲਕ ਕਾ ਅਸਾਸਾ ਹੈ ਯੇ ਸਪੈਸ਼ਲ ਕੈਟਾਗਰੀ ਕੇ ਬੱਚੇ ਹੈ ਔਰ ਇਨਕੋ ਅਗਰ ਆਪ ਜੈਸੇ ਜੋ ਆਪ ਖੁਦ ਸਪੋਰਟਸਮੈਨ ਹੈ ਆਪ ਤੋ ਸਪੋਰਟਸ ਕੋ ਬਹੁਤ ਪ੍ਰਮੋਟ ਕਰਤੇ ਹੈ ਆਪ ਕੀ ਦਸਤੇ ਸ਼ਫਕਤ ਚਾਹੀਏ ਔਰ ਹਮੇ ਉਮੀਦ ਹੈ ਕਿ ਇਨ ਜੈਸੇ ਬੱਚੇ ਪਾਕਿਸਤਾਨ ਮੇਂ ਪਾਕਿਸਤਾਨ ਕਾ ਨਾਮ ਔਰ ਨਾ ਸਿਰਫ ਪਾਕਿਸਤਾਨ ਮੇਂ ਬਲਕਿ ਪੂਰੀ ਦੁਨੀਆ ਮੇਂ ਪਾਕਿਸਤਾਨ ਕਾ ਨਾਮ ਰੋਸ਼ਨ ਕਰ ਸਕਤੇ